ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਵੀਂ ਸਵੇਰ ਦਾ ਨਵਾਂ ਸੁਨੇਹਾ। ਚੜ੍ਹਦੀ ਕਲਾ ਚ ਰਹੀਏ ਜੀ, ਖੁਸ਼ ਰਹੀਏ, ਕਾਇਮ ਰਹਿਣਾ ਹੈ, ਆਪਣੇ ਆਪ ਨੂੰ ਉਤਸ਼ਾਹ ਵਿੱਚ ਰੱਖਣਾ। ਇਨਸਾਨੀਅਤ ਜ਼ਿੰਦਾਬਾਦ, ਜ਼ਿੰਦਗੀ ਜ਼ਿੰਦਾਬਾਦ। ਨਵੀਂ ਸਵੇਰ ਦਾ ਨਵਾਂ ਸੁਨੇਹਾ। ਅੱਜ ਆਪਾਂ ਗੱਲ ਕਰਦੇ ਹਾਂ, ਪਰ ਤੁਸੀਂ ਵੀਡੀਓ ਸੁਣਦੇ ਹੋ ਜਦੋਂ, ਇਹਨੂੰ ਲਾਈਕ ਤੇ ਸ਼ੇਅਰ ਕਰਨ ਨਾਲ ਬਹੁਤ ਅੱਗੇ ਜਾਂਦੀ। ਟਰਾਈ ਕਰਿਆ ਕਰੋ, ਥੋੜਾ ਜਿਹਾ ਹਿੰਮਤ ਕਰਿਆ ਕਰੋ ਕਿ ਬਾਕੀਆਂ ਤੱਕ ਵੀ ਜਾਵੇ। ਮੈਂ ਅੱਜ ਗੱਲ ਕਰਨੀ ਚਾਹੁੰਦਾ ਸੀ ਕਿ ਰਾਜਸਥਾਨ ਵਿੱਚ ਗਿਆ ਬੰਦਾ ਕਹਿ ਰਿਹਾ ਇੱਥੇ ਗ੍ਰੀਨਰੀ ਹੈ ਨਹੀਂ, ਇੱਥੇ ਐਡੀਆਂ ਐਡੀਆਂ ਬਿਲਡਿੰਗਾਂ ਹੈ ਨਹੀਂ। ਦਿੱਲੀ ਅਸੀਂ ਰਹਿੰਦੇ ਹਾਂ, ਦਿੱਲੀ ਵਾਲੀ ਇੱਥੇ ਟੈਕਨੋਲੋਜੀ ਹੈ ਨਹੀਂ, ਦਿੱਲੀ ਵਾਲੀਆਂ ਇੱਥੇ ਗੱਡੀਆਂ ਨਜ਼ਰ ਨਹੀਂ ਆ ਰਹੀਆਂ, ਦਿੱਲੀ ਵਾਲਾ ਇੱਥੇ ਮਾਹੌਲ ਹੈ ਨਹੀਂ, ਦਿੱਲੀ ਵਾਲੇ ਇੱਥੇ ਖਾਣੇ ਹੈ ਨਹੀਂ। ਦਿੱਲੀ ਦਾ ਬੰਦਾ ਰਾਜਸਥਾਨ ਜਾ ਕੇ ਕਹਿ ਰਿਹਾ। ਬੀਕਾਨੇਰ ਜਾ ਕੇ ਕਹਿ ਰਿਹਾ। ਹੁਣ ਬੀਕਾਨੇਰ ਦਾ ਬੰਦਾ, ਜੈਸਲਮੇਰ ਦਾ ਬੰਦਾ, ਉਦੈਪੁਰ ਦਾ ਬੰਦਾ ਆਇਆ ਦਿੱਲੀ ਵਿੱਚ, ਉਹ ਕਹਿੰਦਾ ਇੱਥੇ ਉੱਦਾਂ ਦਾ ਖੁੱਲਾ ਮਾਹੌਲ ਹੈ ਨਹੀਂ, ਇੱਥੇ ਸਾਡੇ ਵਰਗੀ ਮਹਿਕ ਹੈ ਨਹੀਂ, ਇੱਥੇ ਖਾਣੇ 'ਚ ਸਾਡੇ ਵਰਗਾ ਟੇਸਟ ਹੈ ਨਹੀਂ, ਇੱਥੇ ਉੱਦਾਂ ਦਾ ਚੂਰਮਾ ਬਾਟੀ ਨਹੀਂ ਮਿਲਦਾ, ਦਾਲ ਬਾਟੀ ਨਹੀਂ ਮਿਲਦਾ। ਹੁਣ ਪ੍ਰੋਬਲਮ ਕਿੱਥੇ ਹੈ? ਹਿਮਾਚਲ ਵਾਲੇ ਜਾ ਕੇ ਕਹਿਣ ਬੰਬੇ ਵਿੱਚ ਗੱਲ ਕਿੱਥੇ? ਉਹ ਪਹਾੜ, ਉਹ ਗ੍ਰੀਨਰੀ, ਸ਼ਿਮਲੇ ਦੀਆਂ ਵਾਦੀਆਂ, ਮਨਾਲੀ, ਮਨਸੂਰੀ, ਸ਼੍ਰੀਨਗਰ, ਇੱਥੇ ਦੇ ਲੋਕ ਜਾਣ ਬੰਬੇ ਕਹਿਣ ਯਾਰ ਇੰਨਾ ਭੀੜ ਭੜੱਕਾ, ਆਹ ਕੀ ਹੈ? ਸਮੁੰਦਰ ਬਹੁਤ ਵੱਡਾ ਹੈ। ਤੇ ਬੰਬੇ ਵਾਲੇ ਜਦੋਂ ਜਾਣ ਸ਼੍ਰੀਨਗਰ 'ਚ ਕਹਿਣ ਓਹੋ ਇੱਥੇ ਤਾਂ ਸਮੁੰਦਰ ਹੀ ਹੈ ਨਹੀਂ, ਐਡੀਆਂ ਐਡੀਆਂ ਬਿਲਡਿੰਗਾਂ ਹੈ ਨਹੀਂ, ਇੰਨੀਆਂ ਗੱਡੀਆਂ ਹੈ ਨਹੀਂ। ਪ੍ਰੋਬਲਮ ਕਿੱਥੇ ਹੈ? ਪ੍ਰੋਬਲਮ ਹੈ ਕੰਪੈਰੀਜ਼ਨ ਕਰਨ ਦੇ ਉੱਤੇ। ਬੀਕਾਨੇਰ ਦਾ ਬੰਦਾ ਦਿੱਲੀ ਦੇ ਨਾਲ ਕੰਪੈਰੀਜ਼ਨ ਕਰ ਰਿਹਾ, ਬੀਕਾਨੇਰ ਜਾ ਕੇ ਦਿੱਲੀ ਨੂੰ ਯਾਦ ਕਰ ਰਿਹਾ। ਨਹੀਂ, ਦਿੱਲੀ ਦੀ ਆਪਣੀ ਬਿਊਟੀ ਹੈ ਤੇ ਰਾਜਸਥਾਨ ਦੀ ਆਪਣੀ ਬਿਊਟੀ ਹੈ। ਬੀਕਾਨੇਰ ਦੀ ਆਪਣੀ ਬਿਊਟੀ ਹੈ, ਜੈਸਲਮੇਰ ਦੀ ਆਪਣੀ ਬਿਊਟੀ ਹੈ, ਉਦੈਪੁਰ ਦੀ ਆਪਣੀ ਬਿਊਟੀ ਹੈ, ਦਿੱਲੀ ਦੀ ਆਪਣੀ ਬਿਊਟੀ ਹੈ, ਮਨਾਲੀ ਦੀ, ਮਨਸੂਰੀ ਦੀ, ਸ਼੍ਰੀਨਗਰ ਦੀ ਆਪਣੀ ਬਿਊਟੀ ਹੈ ਤੇ ਬੰਬੇ ਦੀ ਆਪਣੀ ਬਿਊਟੀ ਹੈ। ਪ੍ਰੋਬਲਮ ਉਦੋਂ ਪੈਂਦੀ ਹੈ ਜਦੋਂ ਅਸੀਂ ਕੰਪੈਰੀਜ਼ਨ ਕਰਦੇ ਹਾਂ। ਮੁਸ਼ਕਲ ਉਦੋਂ ਖੜੀ ਹੋ ਜਾਂਦੀ ਹੈ। ਤੇ ਸਾਡਾ ਇਹ ਸੁਭਾਅ ਹੈ, ਮਾਂ ਵਰਗੀ ਘਰ ਵਾਲੀ ਕਿਉਂ ਨਹੀਂ? ਮਾਂ ਤਾਂ ਇਦਾਂ ਸੀ, ਘਰ ਵਾਲੀ ਇਦਾਂ ਕਿਉਂ ਨਹੀਂ? ਮਾਂ, ਉਹਦੇ ਸੁਭਾਅ ਦੀ ਆਪਣੀ ਬਿਊਟੀ ਹੈ ਤੇ ਜਿਹੜੀ ਘਰ ਵਾਲੀ ਹੈ ਉਹਦੇ ਸੁਭਾਅ ਦੀ ਆਪਣੀ ਬਿਊਟੀ ਹੈ। ਤੁਹਾਡੀ ਬੇਟੀ ਦੀ ਆਪਣੀ ਬਿਊਟੀ ਹੈ, ਪੋਤੀ ਦੀ ਆਪਣੀ ਬਿਊਟੀ ਹੈ, ਤੇਰੇ ਪਿਤਾ ਦੀ ਸੁਭਾਅ ਦੀ ਆਪਣੀ ਇੱਕ ਬਿਊਟੀ ਹੈ, ਪੁੱਤ ਦੀ ਆਪਣੀ ਹੈ, ਪੋਤੇ ਦੀ ਆਪਣੀ। ਸਾਡੀ ਪ੍ਰੋਬਲਮ ਉਦੋਂ ਆਉਣੀ ਹੈ ਜਦੋਂ ਅਸੀਂ ਕੰਪੈਰੀਜ਼ਨ ਕਰਾਂਗੇ, ਤੁਲਨਾ ਕਰਾਂਗੇ। ਤੁਲਨਾ ਕਰੋਗੇ ਬਹੁਤ ਦੁਖੀ ਹੋ ਜਾਓ। ਇਹ ਇਦਾਂ ਕਿਉਂ, ਆਹ ਇਦਾਂ ਕਿਉਂ ਨਹੀਂ, ਉਹ ਇਦਾਂ ਕਿਉਂ ਨਹੀਂ? ਹੁਣ
ਕਈ ਵਾਰੀ ਤੁਸੀਂ ਬੈਠੇ ਹੁੰਦੇ ਆ, ਯਾਰ ਜਵਾਨੀ ਦੇ ਦਿਨ ਆ ਇੱਦਾਂ ਹੁਣ ਮੈਂ 40 ਸਾਲ ਦਾ ਹੋ ਗਿਆ, ਮੈਂ ਸੋਚਾਂ ਵੀ ਮੈਂ 40ਵਾਂ ਸਾਲ ਮੈਨੂੰ ਲੱਗਿਆ, 20 ਸਾਲ ਦੀ ਉਮਰ ਸੀ, ਇੱਦਾਂ ਸੀ, ਆਹ ਸੀ। ਉਹਦੀ ਆਪਣੀ ਬਿਊਟੀ ਸੀ, ਇੱਕ ਉਤੇਜਨਾ ਸੀ, ਇੱਕ ਤੇਜ ਸੀ। ਅੱਜ 40 ਸਾਲ ਦੀ ਉਮਰ ਦੇ ਵਿੱਚ ਇੱਕ ਠਹਿਰਾਵ ਹੈ, ਇੱਕ ਫੀਲ ਹੈ, ਇੱਕ ਤਜਰਬੇ ਨੇ, ਇੱਕ ਐਕਸਪੀਰੀਅੰਸ ਹੈ, ਇੱਕ ਸਹਿਜ ਹੈ। ਇਹਦੀ ਆਪਣੀ ਬਿਊਟੀ ਹੈ। ਮੈਨੂੰ ਕੋਈ ਕਵੇ 20 ਸਾਲ ਪਿੱਛੇ ਮੁੜਨਾ, ਮੈਂ ਕਦੇ ਨਹੀਂ ਜਾਵਾਂਗਾ। ਮੈਂ ਕਹੂੰਗਾ ਅੱਜ ਠੀਕ ਹੈ, ਕਿਉਂਕਿ ਜੇ ਪਿੱਛੇ ਜਾਣਾ ਤਾਂ ਬਚਪਨਾ ਹੋਏਗਾ। ਉਹ ਚੀਜ਼ਾਂ ਹੁਣ ਐਕਸਪੀਰੀਅੰਸ ਹੈ, ਤਜਰਬਾ ਹੈ। ਤੇ ਸਾਡੀ ਸਭ ਦੀ ਇਹ ਪ੍ਰੋਬਲਮ ਹੈ, ਅਸੀਂ ਹਮੇਸ਼ਾ ਗੁਲਾਬ ਦੇ ਫੁੱਲ ਨੂੰ ਦੂਸਰੇ ਨਾਲ ਤੁਲਨਾ ਕਰ ਰਹੇ ਹਾਂ, ਦੂਸਰੇ ਦੀ ਗੁਲਾਬ ਦੇ ਫੁੱਲ ਨਾਲ ਕਰ ਰਹੇ ਹਾਂ। ਯਾਰ ਚਮੇਲੀ ਦੀ ਆਪਣੀ ਬਿਊਟੀ ਹੈ, ਕਮਲ ਫੁੱਲ ਦੀ ਆਪਣੀ ਬਿਊਟੀ ਹੈ, ਗੁਲਾਬ ਦੀ ਆਪਣੀ ਬਿਊਟੀ ਹੈ, ਸੇਬ ਹੈ ਯਾਰ, ਉਹਦੀ ਆਪਣੀ ਬਿਊਟੀ ਹੈ। ਦੇਖੋ ਟੇਸਟ ਦੇਖੋ। ਤੇ ਅਮਰੂਦ ਦੀ ਆਪਣੀ ਬਿਊਟੀ ਹੈ, ਕੇਲਾ ਆਪਣਾ ਆਨੰਦ ਦੇ ਰਿਹਾ, ਅਨਾਰ ਦਾ ਆਪਣਾ ਹੀ ਟੇਸਟ। ਹੁਣ ਤੁਸੀਂ ਕਿਵੇਂ ਰਲਾ ਸਕਦੇ ਹੋ ਕਿਸੇ ਨੂੰ? ਸਾਡਾ ਮਾਈਂਡ ਨਾ ਉਦੋਂ ਗਾਰਾ ਬਣਾ ਦਿੰਦਾ ਜਦੋਂ ਮਿਕਸ ਕਰ ਦਿੰਦਾ। ਅਸੀਂ ਮਿਕਸ ਕਰਦੇ ਹਾਂ, ਕਿਸੇ ਦੇ ਸੁਭਾਅ ਨੂੰ ਕਿਸੇ ਨਾਲ ਮਿਲਣਾ ਚਾਹੁੰਦੇ ਹਾਂ, ਕਿਸੇ ਨੂੰ ਕਿਸੇ ਨਾਲ ਮਿਲਣਾ ਚਾਹੁੰਦੇ ਹਾਂ, ਜੋ ਕਿ ਬਹੁਤ ਵੱਡੀ ਸਾਡੀ ਪ੍ਰੋਬਲਮ ਹੈ। ਸਾਨੂੰ ਕਿਸੇ ਦੀ ਕਿਸੇ ਨਾਲ ਤੁਲਨਾ ਨਹੀਂ ਕਰਨੀ ਚਾਹੀਦੀ। ਅਸੀਂ ਆਮ ਹੀ ਬੱਚਿਆਂ ਨੂੰ ਵੀ ਕਹਿ ਦਿੰਦੇ ਹਾਂ, ਉਹ ਵੇਖ ਫਸਟ ਆ ਗਿਆ, ਉਹ ਵੇਖ ਵਕੀਲ ਬਣ ਗਿਆ, ਉਹ ਵੇਖ ਆਹ ਕਰ ਗਿਆ, ਉਹ ਵੇਖ ਉਹ ਕਰ ਗਿਆ। ਹੱਦ ਹੋ ਗਈ। ਕਿਸੇ ਦੀ ਤੁਲਨਾ ਕਿਸੇ ਨਾਲ। ਗੁਰੂ ਨਾਨਕ ਹੈ, ਕਬੀਰ ਜੀ ਹਨ, ਗੁਰੂ ਗੋਬਿੰਦ ਸਿੰਘ ਹਨ। ਮੈਂ ਆ, ਤੂੰ ਹੈ। ਆਪਣੀ ਇੱਕ ਬਿਊਟੀ ਹੈ, ਆਪਣਾ ਇੱਕ ਰੰਗ ਹੈ, ਆਪਣਾ ਇੱਕ ਔਰਾ ਹੈ, ਆਪਣੀ ਇੱਕ ਪਰਸਨੈਲਿਟੀ ਹੈ, ਆਪਣੀ ਇੱਕ ਹਸਤੀ ਹੈ, ਆਪਣਾ ਇੱਕ ਨਾਮ, ਆਪਣਾ ਇੱਕ ਦਮ ਹੈ, ਆਪਣੀ ਬਿਊਟੀ ਹਰ ਚੀਜ਼ ਦੀ। ਤੇ ਬਹੁਤ ਸੌਖੇ ਰਹੋਗੇ ਜਦੋਂ ਤੁਸੀਂ ਇਹ ਧਿਆਨ ਰੱਖੋਗੇ ਕਿ ਕਿਸੇ ਚੀਜ਼ ਦੀ ਤੁਲਨਾ ਕਿਸੇ ਨਾਲ ਨਹੀਂ ਕਰਨੀ। ਧਿਆਨ ਰੱਖਣਾ ਪੈਣਾ। ਤੇ ਸਾਡਾ ਸੁਭਾਅ ਹੀ ਹੈ। ਅਮਰੀਕਾ ਉੱਥੇ ਇਸ ਤਰ੍ਹਾਂ, ਉੱਥੇ ਇਸ ਤਰ੍ਹਾਂ, ਉੱਥੇ ਇਸ ਤਰ੍ਹਾਂ, ਉੱਥੇ ਆ ਬਿਲਕੁਲ ਹੈਗਾ। ਇੰਡੀਆ ਵਿੱਚ ਆਓ ਤੇ ਕਹੀ ਜਾਓ ਉੱਥੇ ਇੱਦਾਂ, ਉੱਥੇ ਜਾਓ ਇੰਡੀਆ ਇੱਦਾਂ, ਇੰਡੀਆ ਆ ਇੱਦਾਂ ਹੀ ਕਰਦੇ ਨੇ। ਇੰਡੀਅਨ ਅਮਰੀਕਾ ਜਾ ਕੇ ਹੋਰ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਅਮਰੀਕਾ ਵਾਲੇ ਇੰਡੀਆ 'ਚ ਆ ਕੇ ਹੋਰ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਕਿਉਂ ਨਹੀਂ ਸਮਝਦੇ ਤੁਸੀਂ ਵੀ ਅਮਰੀਕਾ ਹੈ, ਇੰਡੀਆ ਹੈ। ਅਮਰੀਕਾ ਦੀ ਆਪਣੀ ਬਿਊਟੀ ਹੈ, ਇੰਡੀਆ ਦੀ ਆਪਣੀ ਬਿਊਟੀ ਹੈ। ਕੈਨੇਡਾ ਦੀ ਆਪਣੀ ਬਿਊਟੀ ਹੈ, ਇੰਡੀਆ ਦੀ ਆਪਣੀ ਬਿਊਟੀ ਹੈ। ਆਸਟ੍ਰੇਲੀਆ ਦੀ ਆਪਣੀ ਬਿਊਟੀ ਹੈ, ਇੰਡੀਆ ਦੀ ਆਪਣੀ ਬਿਊਟੀ ਹੈ। ਤੁਸੀਂ ਤੁਲਨਾ ਕਿਵੇਂ ਕਰਦੇ ਆ? ਵੇਖੋ ਜੀ ਉੱਥੇ ਤਾਂ ਆ ਬਿਲਕੁਲ ਉਹ ਅਮਰੀਕਾ, ਉਹਦੀ ਆਪਣੀ ਬਿਊਟੀ ਹੈ, ਵੇਖੋ ਤਾਂ ਸਹੀ। ਤੇ ਸਾਡੀ ਕੰਟਰੀ ਦੀ ਆਪਣੀ ਇੰਡੀਆ ਦੀ ਬਿਊਟੀ। ਜੋ ਇੰਡੀਆ ਦਾ ਟੇਸਟ ਹੈ ਉਹ ਅਮਰੀਕਾ 'ਚ ਹੈ ਨਹੀਂ, ਜੋ ਅਮਰੀਕਾ ਦੇ ਵਿੱਚ ਸੈਟਅਪ ਹੈ ਉਹ ਇੰਡੀਆ 'ਚ ਹੈ ਨਹੀਂ। ਸਬਵੇ ਤੇ ਜਾ ਕੇ ਤੁਸੀਂ ਇਹ ਨਹੀਂ ਕਹਿੰਦੇ ਕਿ ਮੈਕਡੋਨਲਡ ਬੜਾ ਇੱਥੇ ਨਹੀਂ ਮਿਲ ਰਿਹਾ, ਤੇ ਮੈਕਡੋਨਲਡਸ ਤੇ ਜਾ ਕੇ ਇਹ ਨਹੀਂ ਕਹਿੰਦੇ ਵੀ ਅੱਜ ਪੀਜ਼ਾ ਨਹੀਂ ਮਿਲ ਰਿਹਾ। ਪੀਜ਼ੇ ਦਾ ਆਪਣਾ ਟੇਸਟ ਹੈ, ਪੀਜ਼ਾ ਹਟ ਦਾ ਆਪਣਾ ਹੈ, ਡੋਮੀਨੋਜ਼ ਦਾ ਆਪਣਾ ਹੈ, ਸਬਵੇ ਦਾ ਆਪਣਾ ਹੈ, ਮੈਕਡੋਨਲਡਸ ਦਾ ਆਪਣਾ। ਹਰ ਚੀਜ਼ ਦਾ ਆਪਣਾ ਇੱਕ ਟੇਸਟ ਹੈ, ਆਪਣਾ ਇੱਕ ਬ੍ਰਾਂਡ ਹੈ, ਆਪਣੀ ਇੱਕ ਫੀਲ ਹੈ। ਹੁਣ ਅਸੀਂ ਕੀ ਕਰਨਾ ਹੁੰਦਾ ਵੀ ਯਾਰ ਅੱਜ ਸਬਵੇ ਤੇ ਆਏ ਆ, ਤੇ ਸਬਵੇ ਤੇ ਆ ਕੇ ਹੁਣ ਮੈਕਡੋਨਲਡ ਨੂੰ ਚੇਤਾ ਨਾ ਕਰੋ, ਸਬਵੇ ਤੇ ਆ ਕੇ ਸਬਵੇ ਦਾ ਹੀ ਨਜ਼ਾਰਾ ਲੈ ਲਓ। ਹੁਣ ਅਸੀਂ ਪੀਜ਼ਾ ਹਟ ਤੇ ਆਏ ਆ, ਹੁਣ ਪੀਜ਼ਾ ਹਟ ਤੇ ਜੋ ਪੀਜ਼ਾ ਹਟ ਦੀ ਸਪੈਸ਼ੈਲਿਟੀ ਹੈ ਉਹਦੀ ਗੱਲ ਕਰੋ। ਹੁਣ ਇੱਥੇ ਡੋਮੀਨੋਜ਼ ਨੂੰ ਕਾਹਤੋਂ ਚੇਤਾ ਕਰੀ ਜਾਂਦੇ ਹੋ?
ਠੀਕ ਹੈ। ਤੁਸੀਂ ਕੁਲਚਿਆਂ ਦੀ ਰੇਹੜੀ ਤੇ ਜਾ ਕੇ 버ਗਰ ਨਾ ਹੁਣ ਚੇਤਾ ਕਰੋ, 버ਗਰ ਛੱਡੋ, ਹੁਣ ਕੁਲਚੇ ਦਾ ਆਪਣਾ ਇੱਕ ਟੇਸਟ ਹੈ, ਠੀਕ ਹੈ ਨਾ। ਗੋਲ ਗੱਪਿਆਂ ਦੀ ਰੇਹੜੀ ਤੇ ਜਾ ਕੇ ਹੁਣ ਦਹੀਂ ਭੱਲੇ ਯਾਦ ਕਾਤੋਂ ਕਰਦਾ, ਹੁਣ ਗੋਲ ਗੱਪਿਆਂ ਦਾ ਨਜ਼ਾਰਾ ਲੈ ਲੈ। ਟਿੱਕੀਆਂ ਵਾਲੇ ਕੋਲ ਜਾ ਕੇ ਸਮੋਸੇ ਵਾਲੇ ਨੂੰ ਕਿਉਂ ਯਾਦ ਕਰੀ ਜਾਂਦਾ, ਉਹਦਾ ਆਪਣਾ ਟੇਸਟ ਹੈ। ਲੈ ਹੁਣ ਜਿੱਥੇ ਹੈਗਾ ਉਹਨੂੰ ਉਹਦਾ ਆਨੰਦ ਲੈ, ਤੁਲਨਾ ਕਿਸੇ ਦੀ ਕਿਸੇ ਨਾਲ ਨਾ ਕਰੋ, ਸੌਖੇ ਰਹੋਗੇ। ਬੰਦੇ ਵੀ ਸਾਰੇ ਵੱਖਰੇ ਵੱਖਰੇ, ਹਰ ਬੰਦਾ ਅਲੱਗ ਅਲੱਗ ਹੈ, ਆਪਣੀ ਆਪਣੀ ਹਰ ਬੰਦੇ ਦੀ ਥਾਂ ਹੈ, ਤੇ ਹਰ ਬੰਦੇ ਦੀ ਕੀਮਤ ਪਛਾਣਨੀ ਸਿੱਖੋ, ਹਰ ਬੰਦੇ ਨੂੰ ਥਾਂ ਦੇਣੀ ਸਿੱਖੋ, ਹਰ ਬੰਦੇ ਦੀ ਰਿਸਪੈਕਟ ਕਰਨੀ ਸਿੱਖੋ, ਹਰ ਜਗ੍ਹਾ ਰੱਖਣੀ ਸਿੱਖੋ। ਮੈਂਟਲੀ ਵੀ ਰੱਖੋ ਵੀ ਇਹ ਇੱਥੇ ਹੈ, ਇੱਥੇ ਹੈ, ਇੱਥੇ ਹੈ, ਇੱਥੇ ਹੈ। ਘਰ ਵਾਲੀ ਹੈ, ਮਾਂ ਹੈ। ਮਾਂ ਨੂੰ ਇੱਕ ਆਪਣੀ ਥਾਂ ਦੇ ਕੇ ਰੱਖਿਓ, ਘਰ ਵਾਲੀ ਨੂੰ ਵੀ ਇੱਕ ਥਾਂ ਦੇ ਕੇ ਰੱਖਿਓ। ਹਰ ਇੱਕ ਨੂੰ ਥਾਂ ਤੇ ਅਲੱਗ ਅਲੱਗ। ਮਾਂ ਤੇ ਐਂ ਬਣਾਉਂਦੀ ਸੀ, ਘਰ ਵਾਲੀ ਐਂ। ਹੋ ਸਕਦਾ ਘਰ ਵਾਲੀ ਪਾਸਤਾ ਵਧੀਆ ਬਣਾ ਦੇ ਤੈਨੂੰ, ਘਰ ਵਾਲੀ ਮਾਂ ਪਰੌਂਠੇ ਵਧੀਆ ਬਣਾਉਂਦੀ ਸੀ। ਕਾਹਦੇ ਲਈ ਤੁਲਨਾ ਕਰਦੇ? ਜੋ ਉਹਦੀ ਖੂਬੀ ਆ ਉਹਦੇ ਦੇਖ ਲੈ, ਜੋ ਉਹਦੀ ਖੂਬੀ ਉਹਦੇ ਦੇਖ। ਰਾਜਸਥਾਨ ਦੀ ਬਿਊਟੀ ਵੇਖ ਲਓ, ਦਿੱਲੀ ਦੀ ਵੇਖ ਲਓ, ਬੰਬੇ 'ਚ ਬੰਬੇ ਦੀ ਵੇਖ ਲਓ, ਹਿਮਾਚਲ ਦੀ ਵੇਖਿਆ ਕਰੋ। ਜਿੱਥੇ ਹੋਵੋ ਉੱਥੋਂ ਦੀ ਜੋ ਬਿਊਟੀ ਹੈ ਉਹਨੂੰ ਵੇਖੋ। ਉਹ ਤੇ ਬੜਾ ਤਿੱਖੇ ਨੱਕ ਵਾਲਾ, ਉਹ ਫੀਨਾ ਸਹੀ, ਫਿਰ ਕੋਈ ਨਹੀਂ, ਉਹ ਚੌੜੇ ਨੱਕ ਵਾਲਾ, ਉਹਦੀ ਆਪਣੀ ਬਿਊਟੀ ਹੈ, ਉਹਨੂੰ ਵੇਖ ਲੈ। ਉਹਦਾ ਇੱਕ ਆਪਣਾ ਫੇਸ ਹੈ, ਆਪਣਾ ਉਹਦਾ ਇੱਕ ਸੁੱਖ ਹੈ। ਇਹ ਸਿੱਖ ਲਈਏ, ਸੌਖੇ ਰਵਾਂਗੇ। ਤੁਲਨਾ ਕਰਨੀ ਛੱਡਣੀ ਹੈ ਆਪਾਂ। ਇਹ ਪੁਆਇੰਟ ਨੂੰ ਤਾਂ ਲਿਖ ਕੇ ਰੱਖ ਲਓ ਜ਼ਰੂਰ। ਕਦੇ ਵੀ ਅਮਰੀਕਾ 'ਚ ਜਾ ਕੇ ਇੰਡੀਆ ਇੱਦਾਂ, ਇੰਡੀਆ 'ਚ ਜਾ ਕੇ ਅਮਰੀਕਾ ਇੱਦਾਂ, ਉੱਥੇ ਆ ਜਾਓ, ਜਿੱਥੇ ਹੈਗੇ ਹੋ ਉੱਥੇ ਰਹੋ। ਸ਼ੇਅਰ ਲਾਈਕ ਕਰਨ ਨਾਲ ਅੱਗੇ ਚਲੇ ਜਾਂਦਾ ਹੈ, ਮਾੜੀ ਜਿਹੀ ਹਿੰਮਤ ਕਰ ਦਿਆ ਕਰੋ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।